एक माई है, यही तो बच्चा है। इस नाल बाकी अनामत पदार्थों वालों सुते ही वैराग हो जाता है। केवल वैराग इंसानी फितरत दे उल्ट है। सो अनुभव है कि मरण के बाद इंसान दे नाल कुछ नहीं जाता, ये तो स्पष्ट है। ना तन ते ना तन, साख संबंधी भी पिछे रह जाते हैं। रूह दे नाल केवल ते केवल नाम जाप सकता है। जिवें जिस फौजी ने वर्दी पाई होवे उसकी कदर होंदी है। जिहड़े मर के नाम दे निशान नाल जांदे हां उन्हां दी भी दरगाह विच आओ भगत होंदी है। जमराज भी उन्हां नूं आदर देंदा है। रे रे दरगह कहे ना को, आओ बैठ आदर सब दे। बगैर नाम दे निशान दे जिहड़े पेश होंदे हां उह तकलीफां भोगदे हां। सो गुरमुख प्यारिओ, सानूं चाहीदा है कि इस जन्म नूं नाम जप के सफल करिए, जो मरण दे साईं दे हजूर नाम दे निशान समेत जाइए। नदर कर्म पवै निशान, इन्हां उपदेशां नूं इत्थे हिरदे विच इशारा करके बसाओ ते खूब नाम जप के इस जन्म दा लाहा खट्टो। अप जस मिटै होवै जग कीरत, दरगह बैसन पाई है जम की त्रास, नास होए खिन मह, सुख आनंद सेती घर जाई है। इस तरह सिमरन नाल जिवें अग्नि नाल पहलां छोटियां छोटियां लकड़ियां जलदियां हां, इस तरह सिमरन दे नाल पहलां छोटे छोटे साडे बुरे कर्म सड़दे हां। जद वड्डियां दी वारी आउंदी है तां रसिस्ट करदे हां, मुकाबला करदे हां, इनकारी हुंदे हां, जां फिर सिमरन विच विघन पाउंदे हां। दाता जी तों गुमराह कर दिंदे हां। इस वास्ते जद नाम विच प्रवेश होण लगे तां इह खबरदारी चाहीदी है कि जो अहंकार ना आ जावे, किधरे होमे ना आ जावे। एक मुरशद ने अपने मरीद नूं 10 आने दे पैसे दिते ते क्या जा कंजरी दे चुबारे ते। मरीद नूं मुरशद ते पूरा पूरा यकीन सी। वो गया उत्थे जाके की देखदा है कि अगे उसदी व्योहता स्त्री बैठी है। इहदे घरों निकल तों बाद गुंडिया ने उसनूं घरों अगवा करके लिया इत्थे वेचिया। इस तरह मरीद अपनी इस्त्री दे छुटकारे दा साधन बनिया। वेखो हुक्म मन्नण विच कितनी वडियाई है, कितनी रमज है। जे मुर्शिद तों कुछ लैणा है तां पूरा पूरा यकीन करना है, उसनूं समर्पित होना है, उसनूं हमेशा अपने तों वड्डा समझो, तद ही कुछ प्राप्त हो सकता है। जिस तरह जब तक पैमाना झुके ना उस विच सुराही विचों कुछ नहीं पैंदा। गुरमत ते बाकी होरना मार्गां विच बस इहो एक वड्डा फर्क है कि गुरमत विच सिख ब्रह्म ज्ञान पा के भी नाम दी कमाई जारी रखता है ते संसार विच विचरदा है। ब्रह्म ज्ञानी कह नाम आधार, उहदा आधार, उहदा व्यवहार, उहदा चज आचार, उहदा संस्कार बस नाम ही हुंदा है। फिर उपकार उस तों सुते सिद्धी हो जाता है। ब्रह्म ज्ञानी पर उपकार उमाहा, चाओ हुंदा है। वो किसी वल नज़र करे उहदे पाप खंडन हो जाते, वो किसी नूं शब्द बोले उहदे अंदर ठंड पै जाती है, वो किसी नूं स्पर्श करे एक झूणी आउंदी है, अंदरों सब कुछ चढ़ के पवित्रता आ जाती है। इस तरह गुरमुख नाम ओटदा है, नाम खांदा है, नाम पींदा है,
ਤੇ ਨਾਮ ਵਿੱਚ ਹੀ ਵਾਸਾ ਰੱਖਦਾ। ਹਰ ਇੱਕ ਆਦਮੀ ਦੀ ਸੁਰਤ ਦੀ ਹਾਲਤ ਵੀ ਹਰ ਰੋਜ਼ ਇੱਕੋ ਜਿਹੀ ਨਹੀਂ ਰਹਿੰਦੀ, ਮਤਾ ਕਿਤੇ ਭਰਮ ਵਿੱਚ ਰਹੀ। ਇਹ ਸਬੱਬ ਹੈ ਕਿ ਬਾਣੀ ਵਿੱਚ ਇੱਕ ਹੀ ਖਿਆਲ ਨੂੰ ਕਈ ਤਰ੍ਹਾਂ ਦੇ ਵਿਸ਼ੇ ਦੇ ਕੇ, ਮਜਮੂਨ ਦੇ ਕੇ ਸ਼ਬਦਾਂ ਵਿੱਚ ਲਿਖਿਆ ਹੈ। ਪਾਠਕ ਦੀ ਇਸ ਵੇਲੇ ਜਿਸ ਤਰ੍ਹਾਂ ਦੇ ਸ਼ਬਦ ਵੱਲ ਰੁਚੀ ਹੋਵੇ ਉਸ ਤੋਂ ਲਾਭ ਉਠਾਵੇ। ਤੁਸੀਂ ਡਾਕਟਰ ਦੀ ਦੁਕਾਨ 'ਤੇ ਜਾਂਦੇ ਹੋ, ਉਹਦੀ ਦੁਕਾਨ ਦੇ ਉੱਤੇ ਬਹੁਤ ਸਾਰੀਆਂ ਦਵਾਈ ਦੀਆਂ ਸ਼ੀਸ਼ੀਆਂ ਹੁੰਦੀਆਂ ਹਨ। ਸਾਨੂੰ ਉਹ ਸਿਰਫ ਇੱਕ ਦਵਾਈ ਦਿੰਦਾ ਹੈ ਜੋ ਸਾਡੇ ਰੋਗ ਲਈ ਮੁਨਾਸਬ ਹੈ ਅਤੇ ਉਹ ਵਰਤਣੀ ਚਾਹੀਦੀ ਹੈ। ਇਹ ਨਹੀਂ ਵੀ ਡਾਕਟਰ ਦੀ ਦੁਕਾਨ 'ਤੇ ਬਹੁਤ ਦਵਾਈਆਂ ਸੀ ਅਤੇ ਸਾਰੀਆਂ ਅਸੀਂ ਇਸਤੇਮਾਲ ਕਰੀਏ, ਉਹਦੇ ਨਾਲ ਤਾਂ ਹੋਰ ਬਿਮਾਰ ਹੋ ਜਾਂਗੇ, ਭਰਮ ਪੈਦਾ ਹੋ ਜਾਏਗਾ, ਅੰਦਰ ਵਹਿਮ ਪੈਦਾ ਹੋ ਜਾਏਗਾ। ਸੋ ਡਾਕਟਰ ਦੇ ਕਹੇ ਦੇ ਮੁਤਾਬਕ ਹੀ ਉਸ ਦੀ ਦਿੱਤੀ ਦਵਾਈ ਖਾਣੀ ਚਾਹੀਦੀ ਹੈ। ਇਸ ਤਰ੍ਹਾਂ ਗੁਰਮੁਖ ਦੀ ਦਿੱਤੇ ਹੋਏ ਸ਼ਬਦ ਜੋ ਸਾਡੇ ਸੁਭਾਅ ਦੇ ਅਨੁਸਾਰ, ਸਾਡੀ ਜ਼ਰੂਰਤ ਦੇ ਅਨੁਸਾਰ, ਸਾਡੀ ਪਹੁੰਚ ਦੇ ਅਨੁਸਾਰ ਬਖਸ਼ਦਾ ਹੈ, ਉਸਦਾ ਜਾਪ ਕਰਨਾ ਚਾਹੀਦਾ ਹੈ। ਅਤੇ ਜਿਵੇਂ ਡਾਕਟਰ ਦੀ ਦਵਾਈ ਦੇ ਨਾਲ ਨਾਲ ਪਰਹੇਜ਼ ਵੀ ਰੱਖਣਾ ਹੈ, ਇਸ ਤਰ੍ਹਾਂ ਗੁਰਮੁਖ ਦੇ ਦਿੱਤੇ ਹੋਏ ਨਾਮ ਦੇ ਨਾਲ ਨਾਲ ਮਰਿਆਦਾ ਦੀ ਬੰਦਿਸ਼ ਵਿੱਚ ਵੀ ਆਪਣੇ ਆਪ ਨੂੰ ਰੱਖਣਾ ਹੈ। ਤਾਂ ਸਾਨੂੰ ਇਹੀ ਅਵਸਥਾ ਨਿਰਮਲ ਕਰਦੀ ਹੈ। ਗੁਰਮੁਖ ਪਦਾਰਥ ਦੇ ਰਾਹ ਦਾ ਭੇਤੀ ਹੁੰਦਾ ਹੈ, ਅਸਾਂ ਉਹਦੇ ਦੱਸੇ ਰਾਹ ਦੇ ਉੱਤੇ ਚੱਲਣਾ ਹੈ। ਬਸ ਇੰਨੀ ਤਪੱਸਿਆ ਕਰੋ, ਨਾਮੇ ਪੁਰਖ ਦੀ ਸੁਰਤ ਉੱਚੀ ਹੋ ਜਾਂਦੀ ਹੈ, ਉਹ ਆਪਣੇ ਆਪ ਨੂੰ ਇੱਕ ਉਚਿਆਂ 'ਤੇ ਮਹਿਸੂਸ ਕਰਦਾ ਹੈ, ਜਿਵੇਂ ਕੋਈ ਰਾਜਾ ਹੋਵੇ। ਰਾਜ ਲੀਲਾ ਤੇਰੇ ਨਾਮ ਬਣਾਏ, ਹੇ ਪ੍ਰਭੂ ਤੇਰੇ ਨਾਮ ਦੇ ਵਿੱਚ ਰਹਿਣ ਦੇ ਨਾਲ ਸਾਰੀ ਰਾਜ ਮਰਿਆਦਾ, ਰਾਜ ਲੀਲਾ ਇੱਕ ਨਿਗੂਣੀ ਜੀ ਹੋ ਨਿਬੜੀ ਹੈ। ਰਾਜੇ ਵਿੱਚ ਉੱਚ ਹੋਣ ਦੀ ਪ੍ਰਤੀਤ ਰਜੋ ਗੁਣ ਕਰਕੇ ਹੁੰਦੀ ਹੈ ਅਤੇ ਹਉਂ ਦੇ ਆਸਰੇ ਹੁੰਦੀ ਹੈ। ਨਾਮ ਵਾਲੇ ਦੀ ਸੁਰਤ ਹਉਂ ਦੇ ਆਸਰੇ ਨਹੀਂ ਹੁੰਦੀ, ਉਸ ਵਿੱਚ ਸਤੋ ਗੁਣ ਹੁੰਦਾ ਹੈ। ਉਹ ਦਰ ਹਕੀਕਤ ਉੱਚਾ ਅਤੇ ਬੇਲੋੜ ਹੁੰਦਾ ਹੈ। ਆਮ ਆਦਮੀਆਂ ਦੀ ਸੁਰਤ ਵਿਰਚੁਅਲ ਹੁੰਦੀ ਹੈ, ਨਾਮੀ ਦੀ ਸੁਰਤ ਪਰਪੈਂਡੀਕੁਲਰ ਭਾਵ ਖੜੀ ਹੁੰਦੀ ਹੈ। ਇੱਕ ਉਚਿਆਂ ਤੀਜਾ ਚੜ੍ਹਦੀ ਹੈ, ਉਹ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ ਅਤੇ ਹੋਰਨਾਂ ਦਾ ਅਸਰ ਕਬੂਲਦਾ ਨਹੀਂ। ਕੀਰਤਨ ਸੁਰਤ ਨੂੰ ਇਕਾਗਰ ਕਰਦਾ ਹੈ, ਜਿਵੇਂ ਜੋਗੀ ਦੀ ਸੁਰਤ ਨੂੰ ਯੋਗ ਇਕਾਗਰ ਕਰਕੇ ਆਪੇ ਵਿੱਚ ਜੋੜਦਾ ਹੈ। ਵਾਹਿਗੁਰੂ ਨਾਮੀ ਪੁਰਖ ਦਾ ਆਸਰਾ ਬਣ ਜਾਂਦਾ ਹੈ ਅਤੇ ਸਭ ਫਲ ਦਿੰਦਾ ਹੈ। ਦਵਾਈ ਵੀ ਇੱਕ ਸਿੱਧੀ ਹੈ, ਜੇ ਡਾਕਟਰ ਵਿੱਚ ਸਵੈ ਵਿਸ਼ਵਾਸ ਹੋਵੇ ਤਾਂ ਉਹ ਜ਼ਿਆਦਾ ਸੋਹਣਾ ਕੰਮ ਕਰਦਾ ਹੈ। ਹੰਕਾਰ ਹੋ ਜਾਵੇ ਜਾਂ ਡਿੱਗ ਪੈਂਦਾ ਹੈ ਜਾਂ ਰੁਕ ਜਾਂਦਾ ਹੈ, ਇਸ ਲਈ ਇਸ ਤੋਂ ਬਚਣਾ ਚਾਹੀਦਾ। ਨਾਮੀ ਪੁਰਖ ਦੀ ਅਰਦਾਸ ਵਿੱਚ ਸ਼ਕਤੀ ਆ ਜਾਂਦੀ ਹੈ, ਜਿਸ ਨੂੰ ਜਰਨਾ ਹੈ, ਔਰ ਇਸ ਅਵਸਥਾ ਨੂੰ ਅਜ਼ਰ ਅਵਸਥਾ ਕਹਿੰਦੇ। ਜਦ ਇਹ ਐਸੀ ਬਖਸ਼ਿਸ਼ ਹੋਵੇ ਸੇਵਾ ਵਿੱਚ ਜੁੜ ਜਾਓ, ਸੇਵਾ ਨਿਮਰ ਕਰਦੀ ਹੈ, ਸੇਵਾ ਨਿਰਮਾਨਤਾ ਵਿੱਚ ਰੱਖਦੀ ਹੈ, ਇਸ ਖਿਆਲ ਨਾਲ ਕਿ ਪਤਾ ਨਹੀਂ ਸਾਡੀ ਕਿਸ ਸੇਵਾ 'ਤੇ ਵਾਹਿਗੁਰੂ ਦੀ ਰੀਝ ਪੈ ਜਾਏ ਅਤੇ ਸਾਡੇ 'ਤੇ ਬਖਸ਼ਿਸ਼ ਹੋ ਜਾਏ। ਜਦ ਅਸੀਂ ਅਭਿਆਸ ਵਿੱਚ ਹੁੰਦੇ ਹਾਂ, ਜਦ ਅਭਿਆਸ ਪੱਕਣ ਲੱਗਦਾ ਹੈ ਅਤੇ ਕਈ ਪ੍ਰਕਾਰ ਦੇ ਚਲਕਾਰੇ, ਕਈ ਪ੍ਰਕਾਰ ਦੀਆਂ ਆਵਾਜ਼ਾਂ, ਸ਼ਬਦ, ਕਈ ਪ੍ਰਕਾਰ ਦੇ ਦ੍ਰਿਸ਼ ਇਹ ਸਾਡੇ ਸਾਹਮਣੇ ਆਉਂਦੇ ਨੇ, ਇਹ ਪਰਮਾਰਥ ਨਹੀਂ ਹੈ, ਇਹ ਸਿਰਫ ਅਭਿਆਸੀ ਨੂੰ ਮੂਰਛਿਤ ਕਰਕੇ ਆਪਣੇ ਪਿੱਛੇ ਲਾਇਆ ਜਾਣ ਵਰਗਾ ਇੱਕ ਦ੍ਰਿਸ਼ ਹੈ, ਅਵਸਥਾ ਹੈ। ਉਹ ਜਿਸ ਤਰ੍ਹਾਂ ਦਾ ਸੁਜੈਸ਼ਨ ਲੈਂਦਾ ਹੈ ਉਸੇ ਤਰ੍ਹਾਂ ਦੇ ਖਿਆਲ ਨੂੰ ਪੈਦਾ ਕਰਦਾ, ਉਹੀ ਖਿਆਲ ਉਹਦੇ ਚੇਤੇ ਵਿੱਚ ਵੱਸ ਜਾਂਦੇ ਨੇ, ਬਸ ਉਹ 'ਤੇ ਰੈਪੀਟੀਸ਼ਨ ਕਰਦਾ ਹੈ।